सो हाँ जी गाइस, किवें हो सारे। उम्मीद करता तुसीं सारे वधिया होवोगे। तो गाइस अजकल बहुत ही ज़्यादा ट्रेंडिंग में चली है अलोए दे उत्ते टेपिंग दा। ते किहड़ी चली है जे तुहानूं पता तो कमेंटां विच दस्सो मैनूं। ते चलो फिलहाल तुहानूं मैं दसदा अजकल रेनबो टेप बहुत ही ज़्यादा चली है अलोए दे उत्ते लगदियां। ते हुण चलो आपां फिलहाल अलोए साफ़ करदे हां ते इस तो बाद तुहानूं दिखाने आ रेनबो टेप किहड़ी हुंदी आ। ते जे तुसीं भी नवीं गड्डी ਲਈ ਹੈ ਜਾਂ ਤੁਹਾਡੇ ਤੋਂ ਹੈਗੀ ਸੈਕਿੰਡ ਹੈਂਡ ਗੱਡੀ, ਜੇ ਤੁਹਾਡੇ ਅਲੋਏ ਬਿਲਕੁਲ ਹੀ ਖਰਾਬ ਹੋ ਗਿਆ ਤਾਂ ਅਲੋਏ ਦੇ ਉੱਤੇ ਜ਼ਰੂਰ ਤੁਸੀਂ ਟੇਪ ਕਰਾਓ। ਇਹਦੇ ਨਾਲ ਤੁਹਾਡਾ ਫਾਇਦਾ ਹੈ ਕਿ ਅਲੋਏ ਵੀ ਜੇ ਤੁਹਾਡੇ ਅਲੋਏ ਖਰਾਬ ਆ, ਠੀਕ ਹੈ, ਜੇ ਤੁਸੀਂ ਟੇਪ ਕਰਾ ਲੈਣ ਤੁਹਾਡਾ ਅਲੋਏ ਵਧੀਆ ਲੱਗਣ ਲੱਗ ਪੈਣਾ। ਜੇ ਤੁਹਾਡਾ ਅਲੋਏ ਹੈਗਾ ਨਵਾਂ ਤਾਂ ਤੁਸੀਂ ਜੇ ਤੁਹਾਡੇ ਹੈਗੇ ਨਵੇਂ ਅਲੋਏ ਵੀਲ ਤੇ ਤੁਹਾਡਾ ਇਹ ਫਾਇਦਾ ਹੋ ਜਾਣਾ, ਜਿੱਦਾਂ ਕਿ ਤੁਹਾਡਾ ਅਲੋਏ ਵੀਲਾਂ ਦਾ ਰੰਗ ਰੁੰਗ ਨਹੀਂ ਜਾਂਦਾ ਤੇ ਉੱਦਾਂ ਵੀ ਸਕ੍ਰੈਚ ਤੋਂ ਬਚਿਆ ਰਹਿੰਦਾ ਤੇ ਉੱਦਾਂ ਵੀ ਸ਼ਾਈਨਿੰਗ ਵੱਧ ਜਾਣੀ ਹੈ ਤੇ ਗੱਡੀ ਵਧੀਆ ਲੱਗਣ ਲੱਗ ਪੈਣੀ ਤੁਹਾਡੀ। ਤੇ ਚਲੋ ਹੁਣ ਫਟਾਫਟ ਕਰਦੇ ਹਾਂ ਕੰਮ ਸਟਾਰਟ ਗੱਡੀ ਦਾ। ਤੇ ਅਲੋਏ ਦਾ ਆਪਣੇ ਕੰਮ ਸਟਾਰਟ ਕਰ ਦਿੱਤਾ ਅਲੋਏ ਤੇ ਹੁਣ ਰੈਪਿੰਗ ਕਰਾਂਗੇ। ਤੇ ਵੀਡੀਓ ਪੂਰਾ ਫੁੱਲ ਦੇਖ ਕੇ ਜਾਇਓ ਜੇ ਤੁਸੀਂ ਚੈਨਲ ਦੇ ਵਿੱਚ ਨਵੇਂ ਆ। ਤੇ ਇੱਦਾਂ ਦੀਆਂ ਵੀਡੀਓ ਦੇਖਣ ਲਈ ਮੇਰੇ ਕਰਿਓ ਚੈਨਲ ਨੂੰ ਲਾਈਕ ਕਮੈਂਟ ਸ਼ੇਅਰ। ਤੇ ਫਿਲਹਾਲ ਤੁਸੀਂ ਵੀਡੀਓ ਦੇ ਵਿੱਚ ਇੰਜੋਏ ਕਰੋ।